ਛੋਟੀ ਲੈ ਬਈ ਕੁੱਤੇ ਨੂੰ ਬਟੇ ਨਹੀਂ ਆਹਾ ਮੈਂ ਆਦਾ ਪਿਆ ਥਈ ਬਾਵੇ ਦਫਾ ਦਫਾ ਜਲਦੀ ਆਵੀ ਇਹ ਲਾ ਤੇ ਸੱਚਾ ਉਹਦੇ ਮੇਰੇ ਤਰਾ ਕਦਮ ਹੁੰਦੇ ਨੇ ਉਹਦਾ 80 ਕਦਮ ਹੁੰਦੇ ਨੇ ਕਜੂ ਰੱਖਣੀ ਜਮੀ ਆਈ ਇਹ ਬਸ ਅਦਮਾਨ ਹੋ ਗਿਆ ਉਹ ਬੰਦਾ ਉਹਦਾ ਹੀ ਘੋਸੜਿਆ ਮਲਵਾਲੇ ਲੋੜਾ ਹੀ ਮੰਡੀ ਦੇ ਮਾਇਆ ਕੇ ਚਲੋ ਜਿਹੜਾ ਨਾ ਇਹਦੇ ਕੋਲ ਬੰਦਾ ਆ ਲੈਂਦਾ ਇਹ ਬੱਕਰੀ ਬੇਹਣਾ ਜਿਹੜੀ ਉਹ ਤਾਂ ਪਹੁੰਚਣੀ ਫਾਉਤ ਹੋ ਗਿਆ ਮਾਨ ਕਿਉਂ ਖੰਦੀ ਦਾ ਪਤਾ ਕਰਾ ਸਫਾਰੀ ਤਰ੍ਹਾਂ ਪਿਆ ਹਾਲੀ ਪਤਾ ਨਹੀਂ ਕਿਹਦੇ ਮੋਜਾ ਵੱਡਿਆਂ ਦਾ ਆਖਾ ਮਨ ਗਿਨੋ ਕਿਉਂਕਿ ਮੇਰੇ ਅੱਬੇ ਅੱਗੇ ਛੋਟੀ ਚਾਹ ਦੇ ਬਣੇ ਕੁੱਤੇ ਉਸ ਮੈਂ ਹੀ ਗੱਲ ਛੋਟੀ ਚਾਹ ਦੇ ਆ ਮੈਂ ਤੁਹਾਡੇ ਨਾਲ ਨਹੀਂ ਪੜੀ ਹਿੰਦਾ ਮੈਂ ਤੇਰੇ ਨੂੰ ਘੱਟ ਕੁੱਤਾ ਮੈਂ ਤੇਰੇ ਨਾਲ ਨਹੀਂ ਪੜੀ ਹਿੰਦਾ ਤੁਹਾਡੇ ਘਰ ਮਖਮਲਾ ਕੇ ਕਦੇ ਹੀ ਡੇਢ ਦਾ ਨਾ ਆਏ ਖੈਰ ਤੇ ਮੇਰੇ ਪੁੱਤ ਕਿਉਂ ਇੱਥੇ ਰੋਂਦਾ ਬੈਠਾ ਹੈ ਕਿਆ ਪਾਣੀ ਪੀਵਣ ਆਇਆ ਤੂੰ ਬੱਸ ਬੱਸ ਤੇ ਕੀ ਰੋਲਾ ਇਹ ਕੀ ਚੱਕਰ ਹੈ ਓਏ ਬਾ ਮੈਂ ਪਾਣੀ ਪੀਵਣ ਆਇਆ ਨਾ ਮੈਂ ਪਾਣੀ ਪੀਤੇ ਮੈਂ ਇਹ ਗਾਲ ਕੀਤੀ ਹੈ ਮੈਂ ਕਿ ਢੱਡੇ ਕੇ ਡਿਢੋਲ ਤੇ ਬੱਕਰ ਨੇ ਮੈਨੂੰ ਮੱਦ ਬਲਾਏ ਕੌਰ ਬੰਦੇ ਤੂੰ ਇਸ ਵੱਡੇ ਢੇਡ ਦੇ ਉੱਤੇ ਮੂਤਰ ਨਾ ਆਈ ਲਗਾ ਚੱਲ ਕੌਣ ਮੈਂ ਮਾਰ ਗਿਆ ਮੇਰੇ ਪਿਓ ਕੋ ਨਾ ਮਾਰੇ
ਸ਼ਰੀਫ ਬੰਦਾ ਤੂੰ ਤੂੰ ਬਾਹਰ ਨੂੰ ਸਮਝਾਉਣ ਦੀ ਬਜਾਏ ਉੱਤੇ ਨੇ ਫਿਰ ਢੇਡ ਤੇ ਮੋਤਰਨਾ ਤੇਰੀ ਸ਼ਰਮ ਨਹੀਂ ਆਉਂਦਾ ਆ ਬਾਗ ਧਾੜਿਆ ਮਗਰ ਮੱਛ ਦੇ ਪੋਤਰਾ ਵੇਖੇ ਮਰ ਗਏ ਜੀ ਦਾਮ ਛਿੱਕ ਕੇ ਬੱਦੋ ਆਉਂਦਾ ਓਏ ਬਾ ਇਹ ਸਾਰੇ ਡਰਮ ਛੱਤਾਂ ਤੇ ਪਾਏ ਹੋਏ ਨੇ ਇਹ ਤੂੰ ਪੀਏ ਨੀਅਤ ਦੀ ਮਾਰ ਜੀ ਘਰ ਵਾਲੇ ਪਾਣੀ ਲਾਂਦਾ ਓਏ ਬਾ ਉਹ ਘਰ ਫੋਨ ਕਰ ਕੋਈ ਆਪਾਂ ਕੋ ਛੁੜਵਾ ਬਣੇ ਘਰ ਘਰ ਫੋਨ ਤੂੰ ਘਰ ਭੋਲ ਕੇ ਦੇ ਵਿੱਚ ਤੇ ਤੂੰ ਘਰ ਭਰਿਆ ਜਲਦੀ ਕਰ ਕਜੋ ਰੂਟੀ ਗਈ ਹੈਲੋ ਜੀ ਬੀਬੀ ਹਾਂਜੀ ਹਾਂਜੀ ਓਏ ਅਸਾਂ ਨਾ ਗਿੱਦਿਆਂ ਦਿਆ ਸੇ ਇੱਕ ਬਸਤੀ ਖੜੀ ਆਈ ਹਾਂ ਹਾਂ ਆਉ ਬਸਤੀ ਪਾਣੀ ਪੀਣ ਗਏ ਉਹਨਾਂ ਸਾ ਕੋ ਬਾਦ ਬਲੇ ਤੂੰ ਜਲਦੀ ਆਓ ਹਾਂ ਜੀ ਜੀ ਜਲਦੀ ਆਓ ਦੇਰ ਨਾ ਕਰੇ ਆਏ ਆ ਕੋ ਤੇ ਜਾਗਣਾ ਤੂੰ ਪਹਿਲੇ ਹਾਂ ਉਹ ਸੁੱਤਾ ਪਈਏ ਅਸਾਂ ਬੰਧਿਆ ਬੈਠੇ ਤੂੰ ਜਲਦੀ ਆਓ ਤੇ ਦੁਆ ਹੀ ਕਰੇ ਸੁੱਤਾ ਖਾਏ ਵਣੀ ਹਾਂ ਇੱਕੋ ਗਏ ਫੁਹਾਰਾ ਦੇ ਕੰਮ ਆਵੇ ਹਾਂ ਠੀਕ ਹੈ ਠੀਕ ਮੇਰਾ ਪੋਤਰ ਚਗਲ ਮਾਰੀਏ ਡੇਢ ਕਿੱਡੀ ਜਾਓ ਮੈਂ ਆਇਆ ਤੇ ਮੈਂ ਕਿਹਾ ਤੋ ਡੇਢ ਤੇ ਬਹੁਤ ਰਾਜ ਤੇ ਆ ਰੋਲਾ ਬਣਿਆ ਤੇ ਸਾਨੂੰ ਬਾਹਰ ਛੱਡਿਆ ਸੁ ਮੈਨੂੰ ਸਾਸ ਵੀ ਮੁੱਕ ਗਏ ਨੇ ਪਿੱਛੋਂ ਆਈਆਂ ਨੀ ਮੈਂ ਢੇਡ ਤੇ ਲਾਨਤ ਕਰਨੀ ਮੇਰੇ ਢੇਡ ਤੇ ਮਗਰੋਂ ਕਿਉਂ ਲੱਗ ਗਏ ਹੋਏ ਤੁਸੀਂ ਤਾਂ ਸਾਰੇ ਟਬਰ ਹੀ ਲਾਨਤੀ ਦਾ